सच गाँदा सी ओनू सच ही लै बैठा ओदा सरकार की मिली भुगत के कारण होया कि पंजाब दे विचों यूथ नूं खत्म करना चाहते ने। जिस सूबे का डी जी पी ओपनली एक्सैप्ट करता कि गैंगस्टर्स इत्थे राज कर रहे हैं तो मैं उन्हें पूछना चाहना फिर डी जी पी तुसीं बने किहड़े काम नूं भावरा साहब अपनी वर्दी जिहड़ी है किली ते डंगो ते घर जाओ किसी होर नूं मौका दो। भगवंत सिंह मान जिम्मेवार है तो डी जी पी तो पंजाब पुलिस है। इलेक्शनों में कहते हैं कि जो साड़ी सरकार आ गई तो मैं मुख्यमंत्री हुआ मैं पंजाब के पिंडों दत्तों में जाकर बिना सिक्योरिटी बैठे कर वो मैं कहना सिक्योरिटी लेके आ जाओ तुम कह टांगे से चढ़ के आना तुम तो हैलीकॉप्टर से आना नौजवानों नूं मौत मिल रही हैगी नशियां च मौत मिल रही हैगी गैंगस्टर मार रहे ने बंदे नूं खुदकुशियां बेरोजगार कर रहे ने भाई जी इत्थे सड़कां दे नौजवान रुल रहे ने वो मर रहे ने ये चार तरह की क्यों ना मावां आपदे पुत्तां नूं बाहर भेज रही ने कालज दे टोटे वढ के उन्हां नूं बाहर भेज रही ने तां कि उह जिउंदे तां रहण। पोस्टमार्टम तो लगभग हो चुका है तो जी बॉडी आ सवेरे दी जाऊगी क्योंकि पोस्टमार्टम के जिते कमरा से रूम से जो जिते पोस्टमार्टम होंगे उसमें लोक लगा दिता गया शटर बंद कर दिता गया जिस तो साफ पता लगता इस तो पहले जी सलाह मशवरे होंगे ने कि परिवार के मैंबर सलाह की जाती है कि किवें किया जाए शरीर में इस वक्त भेजा जाए जा सवेरे भेजा जाए क्योंकि रात की गल करिए रात पूरी रात जो रखना होगा शरीर में घर के कितने ना कि माँ का जिस माँ ने उसनू पालिया जिस माँ जमया से अपने हत्थों के खड़ाया अपने हथी जवान हों वेख्या पुत किमें वेखेगी सारी रात लाश उस पुत की साढ़े छे फुट लगभग साढ़े छे फुट के जवान को किमें देखेगी सारी रात ये चीज़ सारे तमाम चीज़ा सोच के शायद फैसला लिया गया है रिश्तेदार का। दूजे पास तस्वीर विखा दौ दूजे पास पुलिस अधिकारियों के उच्च अधिकारियों के गलबात हो रही है परिवारक मैंबर की कितने ना कि गलबात यह हो रही है कि शरीर है जोड़ा सवेरे टाइम निश्चित किया जा रहा है सवेरे शरीर किन्ने बजे लैके जाया जाएगा शरीर किन्ने बजे लैके जाया जाएगा वो टाइम जो समा निश्चित किया जा रहा है। प्रताप बाजवा तो होम सदीक पहुंचे ने इतने जिते सिद्धू मूसेवाले का पोस्टमार्टम होया तो गलबात करने की कोशिश करा कि कहते हैं प्रताप बाजवा इंडिपेंडेंट हाई कोर्ट जज की इनक्वायरी मंगी असि हुण इह वेखने आ चीफ मिनिस्टर की चिट्ठी गई है रजिस्ट्रार नूं वाया दी होम सैक्रेटरी हुण उसका होम सैक्रेटरी का की अगों आंदा जे ते जज की इंडिपेंडेंट इनक्वायरी सिटिंग जज की मन लैणगे जिम्मेवारी भगवंत सिंह मान जिम्मेवार है डी जी पी पंजाब पुलिस है तुसी पहले जदों पता है कि थ्रेट है एमिनेंट थ्रेट है इंटेलिजेंस ब्यूरो ने पहले दसी इनपुट दिती है उसके बावजूद तुसी उहदी पहले तो सिक्योरिटी वापस लेंदे हो फिर लोगों के विच वाया पब्लिक रिलेशन डिपार्टमेंट उन्हों जागरूक लोगों को मारन वालों मैं समझना तो इन्होंने तो बेसिकली मदद की थी है जी अबैट किया जी इस कतल नूं अबैटमेंट डायरेक्टली मैं रिस्पोंसिबल कहना पंजाब गवर्नमेंट नूं तो पंजाब पुलिस नूं तो मेरी अगली गल भी यह पक्की है कि पंजाब पुलिस जिन्हें जेलों के जेलों के बाहर गैंगस्टर्स फिरते हैं बकायदा तौर सारी देख रेख जी है ये पंजाब पुलिस की इन्हों है जी सारी सपोर्ट पंजाब पुलिस की है कोई एक हफ्ते तो वध नहीं कोई कढ़ सकता जे पंजाब पुलिस चाहे काम सारा खत्म कर मैनू दसो जिस सूबे का डी जी पी ओपनली एक्सैप्ट करता कि गैंगस्टर्स इत्थे राज कर रहे ने तो मैं उन्होंने पूछना चाहना फिर डी जी पी तुम बने किहड़े काम नूं भावरा साहब अपनी वर्दी जिहड़ी है किली ते टंगो ते घर जाओ किसी होर नूं मौका दो। लखां करोड़ां लोकां
ਨਿਹਰਾ ਪੰਜਾਬ ਤੱਕ ਹੀ ਮੌਜੂਦ ਨਹੀਂ ਸੀ। ਜਿੰਨੇ ਵੀ ਨੌਜਵਾਨ ਬੱਚੇ ਨੇ, ਮੇਰੇ ਬਹੁਤ ਸਾਰੇ ਦੋਸਤ ਨੇ ਜਿਨ੍ਹਾਂ ਦੇ ਨੌਜਵਾਨ 13-13 14-14 ਸਾਲ ਦੇ ਬੱਚਿਆਂ ਨੇ ਦੋ ਦੋ ਦਿਨ ਹੋ ਕੇ ਖਾਣਾ ਨਹੀਂ ਖਾਧਾ। ਤਾਂ ਮੈਂ ਪੁੱਛਣਾ ਚਾਹੁੰਦਾ, ਜਿਹੜਾ ਇੱਕ ਨੌਜਵਾਨ ਗੱਭਰੂ ਆਪਣੀ ਰਾਤ ਦਿਨ ਦੀ ਮਿਹਨਤ ਕਰਕੇ ਇਹਨਾਂ ਗੈਂਗਸਟਰਸ ਦੇ ਸਾਹਮਣੇ ਜਿਹਨੇ ਗੋਡੇ ਨਹੀਂ ਟੇਕੇ, ਉਹਨੂੰ ਬਜਾਏ ਗਵਰਨਮੈਂਟ ਸ਼ਾਬਾਸ਼ੀ ਦੇ, ਬਜਾਏ ਉਹਨੂੰ ਪ੍ਰੋਟੈਕਸ਼ਨ ਦੇ, ਅਸੀਂ ਕਹਿ ਰਹੇ ਗੈਂਗਵਾਰ ਦਾ ਉਹ ਨਿਸ਼ਾਨਾ ਹੋ ਗਿਆ ਜੀ। ਗੈਂਗਵਾਰ ਤਾਂ ਤਾਂ ਹੁੰਦੀ ਜੇ ਆਪ ਗੈਂਗਸਟਰ ਹੁੰਦਾ ਜੀ। ਇੱਥੇ ਕਈ ਬਿਜ਼ਨਸਮੈਨ ਨੇ, ਕਈ ਡਾਕਟਰ ਇਸ ਰੀਜਨ ਵਿੱਚ, ਇੱਥੋਂ ਮਾਨਸੇ ਤੋਂ ਲੈ ਕੇ ਬਠਿੰਡੇ ਤੱਕ ਆ ਸਾਰੀ ਰੀਜਨ ਦੇ ਵਿੱਚ ਡਾਕਟਰਸ ਨੇ, ਇੰਜੀਨੀਅਰਸ ਨੇ, ਬਿਜ਼ਨਸਮੈਨ ਨੇ, ਜਿਨ੍ਹਾਂ ਨੂੰ ਹਰ ਹਫ਼ਤੇ ਫਰੌਤੀ ਦੇ ਟੈਲੀਫੋਨ ਆ ਰਹੇ ਨੇ। ਜਿਹੜੇ ਲੋਕ ਵਿਚਾਰੇ ਨਹੀਂ ਮੁਕਾਬਲਾ ਕਰ ਪਾਉਂਦੇ, ਉਹ ਗੁਪਤ ਦੇ ਆਉਂਦੇ, ਉਹ ਗੱਲ ਵੱਖਰੀ ਹੈ। ਇੱਕ ਨੌਜਵਾਨ ਨੇ ਫੈਸਲਾ ਕੀਤਾ ਕਿ ਮੈਂ ਨਹੀਂ ਜੀ ਫਰੌਤੀਆਂ ਦੇ ਸਕਦਾ, ਮੈਂ ਕਿਸ ਤਰ੍ਹਾਂ ਦੇਵਾਂ ਫਰੌਤੀ, ਇਹ ਮੇਰੀ ਖੂਨ ਅਤੇ ਪਸੀਨੇ ਦੀ ਆਮਦਨ ਹੈ ਜੀ, ਕਮਾਈ ਹੈ। ਉਹਨੇ ਆਪਣੇ ਪਿੰਡ ਜ਼ਮੀਨ ਬਣਾਈ, ਉਹਨੇ ਟਰੈਕਟਰ ਖਰੀਦੇ, ਉਹਨੇ ਗੱਡੀਆਂ ਖਰੀਦੀਆਂ। ਸੋ ਇਹ ਇੱਕ ਬਹੁਤ ਅਨਫੋਰਚੁਨੇਟ, ਬਹੁਤ ਮਾੜੀ ਗੱਲ ਹੈ। ਤਾਂ ਮੈਂ ਸਾਹਿਬ ਭਗਵੰਤ ਸਿੰਘ ਮਾਨ ਨੂੰ ਕਹੂੰਗਾ, ਵੇਖੋ ਮਾਨ ਸਾਹਿਬ ਤੁਹਾਡੀ ਆਪਣੀ ਬਰਾਦਰੀ ਹੈ, ਤੁਸੀਂ ਫਿਲਮ ਲਾਈਨ 'ਚ ਪੰਜਾਬ ਦੇ ਰਹੇ ਹੋ, ਤੁਸੀਂ ਸਟੇਜ ਆਰਟਿਸਟ ਰਹੇ ਹੋ, ਇਹ ਨੌਜਵਾਨ ਬੱਚਾ ਤੁਹਾਡੇ ਨੂੰ ਵੀ ਕਿਤੇ ਗਾਂਹ ਵਧਿਆ, ਤੁਹਾਨੂੰ ਅੱਜ ਇੱਥੇ ਆਉਣਾ ਚਾਹੀਦਾ ਸੀ। ਉਹਨਾਂ ਦੇ ਸਪੋਰਟਰ, ਉਹਨਾਂ ਦੀ ਫੈਮਿਲੀ, ਅੱਜ ਨੌਜਵਾਨ ਬੱਚੇ ਦੀ ਬੋਡੀ ਇੱਥੇ ਪਈ ਹੈ, ਕਿੱਡੀ ਅਫਸੋਸ ਵਾਲੀ ਗੱਲ ਹੈ। ਕੀ ਕਿਸਮ ਦਾ ਸੀ, ਇਹ ਕਹਿੰਦੇ ਮੈਂ ਗੋਰਿਆਂ ਨੂੰ ਹਿੰਦੁਸਤਾਨ 'ਚ ਲੈ, ਪੰਜਾਬ 'ਚ ਲੈ ਕੇ ਆਉਣਾ, ਤੁਸੀਂ ਗੋਰੇ ਲੱਭਦੇ ਫਿਰਦੇ ਹੋ, ਇੱਥੇ ਤਾਂ ਆਪਣੇ ਸੂਬੇ ਦੇ ਲੋਕ ਇੱਥੇ ਰਹਿ ਜਾਣ, ਤਾਂ ਬੜੇ ਬਹੁਤ ਵੱਡੀ ਗੱਲ ਹੈ। ਇਸ ਕਿਸਮ ਦਾ ਮੈਸੇਜ ਅਸੀਂ ਇੰਟਰਨੈਸ਼ਨਲੀ ਦੇਣਾ ਚਾਹੁੰਦੇ ਹਾਂ। ਸਾਡਾ ਇੱਕ ਯੂਥ ਆਈਕੋਨ ਹੈ, ਉਹਨੂੰ ਅਸੀਂ ਜਸਟਿਸ ਨਹੀਂ ਦਵਾ ਸਕਦੇ? ਉਹਨਾਂ ਦੇ ਮਾਂ ਅਤੇ ਬਾਪ, ਉਹਨਾਂ ਦਾ ਇਕਲੌਤਾ ਬੇਟਾ ਸੀ। ਅੱਜ ਭਗਵੰਤ ਸਿੰਘ ਮਾਨ ਨੂੰ ਹੈਲੀਕਾਪਟਰ ਲੈ ਕੇ ਤਾਂ ਨਹੀਂ ਸੀ ਆਉਣਾ ਚਾਹੀਦਾ? ਮੈਨੂੰ ਯਾਦ ਹੈ ਸਾ ਭਗਵੰਤ ਸਿੰਘ ਮਾਨ ਇਲੈਕਸ਼ਨਾਂ ਵਿੱਚ ਕਹਿੰਦੇ ਸੀ ਕਿ ਜੇ ਸਾਡੀ ਸਰਕਾਰ ਆ ਗਈ ਤਾਂ ਮੈਂ ਮੁੱਖ ਮੰਤਰੀ ਹੋਇਆ, ਮੈਂ ਪੰਜਾਬ ਦੇ ਪਿੰਡਾਂ ਦੀਆਂ ਸੱਥਾਂ ਵਿੱਚ ਜਾ ਕੇ ਬਿਨਾਂ ਸਿਕਿਉਰਿਟੀ ਬੈਠਿਆ ਕਰੂੰ। ਉਹ ਮੈਂ ਕਹਿੰਦਾ ਸਿਕਿਉਰਿਟੀ ਲੈ ਕੇ ਹੀ ਆ ਜਾਓ, ਤੁਸੀਂ ਕਿਹੜਾ ਟਾਂਗੇ 'ਤੇ ਚੜ੍ਹ ਕੇ ਆਉਣਾ, ਤੁਸੀਂ ਤਾਂ ਹੈਲੀਕਾਪਟਰ 'ਤੇ ਆਉਣਾ, ਆ ਜਾਓ, ਤੁਸੀਂ ਉਹਨਾਂ ਦੇ ਮਦਰ ਨਾਲ ਮਿਲਦੇ, ਤੁਸੀਂ ਉਹਨਾਂ ਦੇ ਪਿਤਾ ਨਾਲ ਮਿਲਦੇ, ਉਹਨਾਂ ਨੂੰ ਛਾਤੀ ਨਾਲ ਲਗਾਉਂਦੇ। ਤੁਸੀਂ ਕਹਿੰਦੇ ਜੀ ਜਿਸ ਤਰ੍ਹਾਂ ਤੁਹਾਡਾ ਬੱਚਾ ਆਰਟਿਸਟ ਹੈ, ਇਸ ਤਰ੍ਹਾਂ ਹੀ ਮੈਂ ਉਸ ਬੈਕਗਰਾਉਂਡ 'ਚੋਂ ਆਇਆ, ਮੈਂ ਤੁਹਾਨੂੰ ਯਕੀਨ ਦਵਾਉਣਾ ਮੈਂ ਤੁਹਾਨੂੰ ਜਸਟਿਸ ਦਵਾਵਾਂਗਾ। ਕੀ ਅਸੀਂ ਗੁਹਾਰ ਕੀ ਲਾ ਰਹੇ ਹਾਂ? ਅਸੀਂ ਜਸਟ ਕੀ ਪੰਜਾਬ ਦੇ ਵਿੱਚ ਅਸੀਂ ਆਪਣੇ ਨੌਜਵਾਨ ਬੱਚਿਆਂ ਨੂੰ ਜਸਟਿਸ ਵੀ ਨਹੀਂ ਦੇ ਸਕਦੇ? ਸਾਡੀ ਹੋਰ ਕੀ ਮੰਗ ਹੈ ਜੀ? ਅਸੀਂ ਇਹ ਨਹੀਂ ਕਿਹਾ ਕਿ ਤੁਸੀਂ ਆਪਣੇ DGP ਨੂੰ ਸਸਪੈਂਡ ਕਰੋ, ਉਹਨੂੰ ਅਸੀਂ ਤਾਂ ਇੰਨੀ ਗੱਲ ਕਹੀ ਹੈ, ਭਾਵੇਂ ਸਸਪੈਂਸ਼ਨ ਦੇ ਕਾਬਲ ਹੈ, ਹੀ ਸ਼ੁੱਡ ਹੈਵ ਬੀਨ ਸਸਪੈਂਡਡ ਬਾਏ ਨਾਓ, ਬਟ ਮੈਂ ਸਮਝਦਾ ਕਿ ਜੇ ਥੋੜ੍ਹਾ ਜਿਹਾ ਵੀ ਸੈਲਫ ਇਸਟੀਮ ਸਾਹਿਬ ਭਗਵੰਤ ਸਿੰਘ ਮਾਨ 'ਚ ਹੋਏ, ਥੋੜ੍ਹੀ ਜਿਹੀ ਸੈਲਫ ਰਿਸਪੈਕਟ ਹੋਏ, ਸੈਲਫ ਇਸਟੀਮ ਹੋਏ, ਅਸੀਂ ਕਹਿੰਦੇ ਤਾਂ ਬਣੇ ਹਾਂ ਕਿ ਅਸੀਂ ਜੀ ਸ਼ਹੀਦੇ ਆਜ਼ਮ ਭਗਤ ਸਿੰਘ ਦੀ ਸੋਚ 'ਤੇ ਚੱਲਣ ਵਾਲੇ, ਜੇ ਸ਼ਹੀਦੇ ਆਜ਼ਮ ਭਗਤ ਸਿੰਘ ਦੀ ਸੋਚ 'ਤੇ ਚੱਲਣ ਵਾਲੇ ਸਾਹਿਬ ਭਗਵੰਤ ਸਿੰਘ ਮਾਨ ਜੀ ਹੁੰਦੇ, ਹੁਣ ਤੱਕ ਤੁਸੀਂ ਅਸਤੀਫਾ ਦੇ ਕੇ ਇੱਥੇ ਆਓ। ਸਰ, ਉਹਨਾਂ ਦੀ ਫੈਮਿਲੀ ਵੱਲੋਂ ਬਿਆਨ ਆਇਆ ਕਿ ਕਾਂਗਰਸ 'ਚ ਐਂਟਰੀ ਆਪਣੀ ਜਾਨ ਬਚਾਉਣ ਵਾਸਤੇ ਕੀਤੀ ਸੀ, ਸਿੱਧੂ ਮੂਸੇਵਾਲੇ ਨੇ, ਜਿਹੜੀ ਉਹਦੀ ਸਿਕਿਉਰਿਟੀ ਮਿਲ ਜਾਵੇ। ਇਸ ਗੱਲ ਦਾ ਕੋਈ ਇਲਮ ਨਹੀਂ, ਕਾਂਗਰਸ 'ਚ ਐਂਟਰੀ ਕਿਸ ਤਰ੍ਹਾਂ ਕੀਤੀ ਅਤੇ ਕਿਸ ਤਰ੍ਹਾਂ ਨਹੀਂ ਕੀਤੀ। ਆਪਾਂ ਇਸ ਗੱਲ ਨੂੰ ਵੇਖੋ, ਮੈਂ ਤੁਸੀਂ ਸਾਡੇ ਸਾਰੇ ਸਾਥੀ ਹੋ, ਵੀਰ ਹੋ, ਭੈਣ ਹੋ, ਮੀਡੀਆ ਵਾਲੇ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ, ਸਾਈਡ ਟਰੈਕ ਇਸ਼ੂਜ਼ ਨੂੰ ਨਾ ਕਰੀਏ। ਆਪਾਂ ਦੂਜੀਆਂ ਇਹਨਾਂ ਦੀ ਟ੍ਰੋਲਿੰਗ ਟੀਮ ਬੈਠੀ ਆਪ ਦੀ, ਜਿਨ੍ਹਾਂ ਨੂੰ ਵੇਖੋ ਕਿੱਡਾ ਅਨਫੋਰਚੁਨੇਟ ਹੈ, ਨੌਜਵਾਨ ਬੱਚਾ। ਤੁਸੀਂ ਉਹ ਜੋ ਮਰਜ਼ੀ ਕਹਿਣ ਦਾ ਮਤਲਬ ਮੈਂ ਵੀ ਸਮਝਣਾ ਬਹੁਤ ਚੰਗੀ ਤਰ੍ਹਾਂ, ਮੈਨੂੰ ਸਾਰੀ ਉਮਰ ਇਸੇ ਕੰਮ 'ਚ ਹੀ ਹੋ ਗਈ ਕਾਕਾ, ਆਪਣੀ ਜਾਨ ਬਚਾਉਣ ਦੀ। ਤੁਸੀਂ ਇੱਥੇ ਟ੍ਰੋਲਿੰਗ ਟੀਮ ਦੇ ਮੈਂਬਰ ਬਣ ਕੇ ਸਵਾਲ ਨਾ ਸਾਨੂੰ ਪਾਓ, ਅਤੇ ਅਸੀਂ ਤੁਹਾਡੀਆਂ ਇਹੋ ਜਿਹੀਆਂ ਗੱਲਾਂ ਬਾਤਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ। ਟੀਮ ਪਾਰਟੀ ਜੁਆਇਨ ਨਹੀਂ ਕਰਦੇ, ਸਾਡੀ ਜ਼ਿੰਦਗੀ ਮਹਿਫੂਜ਼ ਨਹੀਂ, ਕੀ ਅਸੀਂ ਇਹ ਕਹਿਣਾ ਚਾਹੁੰਦੇ? ਪਾਰਟੀ ਜੁਆਇਨ ਕਰਨਾ ਗਲਤ ਨਹੀਂ, ਪਰ ਮਜਬੂਰੀ ਵਾਸਤੇ ਪਾਰਟੀ ਜੁਆਇਨ ਕਰਨਾ ਗਲਤ ਹੋ ਗਿਆ। ਤੁਸੀਂ ਹੁਣ ਆਪ ਤੋਂ ਠੇਕਾ ਲਿਆ ਜੀ ਕੋਈ ਸਵਾਲ ਕਰਨ ਦਾ, ਇਹ ਟ੍ਰੋਲਿੰਗ ਟੀਮ ਦੇ ਵਿੱਚ ਨਾ ਕਰੋ। ਸਾਨੂੰ ਪਤਾ ਕਿ ਮੀਡੀਆ ਇਸ ਟਾਈਮ ਕੀ ਕਰ ਰਿਹਾ, ਲੈਟ ਅਸ ਨਾਟ ਬੀ ਪਾਰਟ ਆਫ ਦਿਸ। ਲੱਗਦਾ ਕਿ 5 ਸਾਲ ਸਰਕਾਰ ਕੱਢ ਸਕੂਗੀ? ਇਹ ਮੈਂ ਕਹਿੰਦਾ 5 ਮਹੀਨੇ ਨਹੀਂ ਕੱਢਣੇ ਜੀ, ਇਹ ਸਰਕਾਰ ਚਲਾਉਣ ਦੇ ਕਾਬਲ ਹੈ ਨੇ, ਨਾ ਇਹਨਾਂ ਨੂੰ ਐਕਸਪੀਰੀਅੰਸ ਹੈ, ਨਾ ਇਹਨਾਂ ਨੂੰ ਕੋਈ ਇਲਮ ਹੈ ਸਰਕਾਰਾਂ ਚਲਾਈ ਦੀਆਂ ਕਿਸ ਤਰ੍ਹਾਂ ਨੇ। ਇਹਨਾਂ ਨੂੰ ਕਿਸੇ ਨੂੰ ਇੱਕ ਬੰਦੇ ਨੂੰ ਐਕਸਪੀਰੀਅੰਸ ਹੈ ਨਹੀਂ ਭਗਵੰਤ ਸਿੰਘ ਮਾਨ ਨੂੰ ਲੈ ਕੇ। ਬਿਲਕੁਲ ਮਾੜੀ ਸਰਕਾਰ ਹੈ, ਇਹੋ ਜਿਹਾ ਬਦਲਾਅ ਸਾਨੂੰ ਨਹੀਂ ਚਾਹੀਦਾ ਜਿੱਥੇ ਨੌਜਵਾਨਾਂ ਦਾ ਘਾਣ ਹੁੰਦਾ ਹੋਵੇ। ਜੋ ਦੇਖੋ 10-15 ਦਿਨਾਂ ਬਾਅਦ ਸਾਡਾ ਇੱਕ ਵਧੀਆ ਇੱਕ ਚਿਹਰਾ ਜਿਹੜਾ ਹੁੰਦਾ ਮਰਵਾ ਦਿੱਤਾ ਜਾਂਦਾ, ਇਹ ਮਾੜੀ ਸਰਕਾਰ, ਇਦੋਂ ਮਾੜੀ ਸਰਕਾਰ ਕੋਈ ਹੋ ਨਹੀਂ ਸਕਦੀ।
बहुत निंदन योग जो भी घटना हुई है, कल सिद्धू मूसेवाले से हमला होया, बहुत निंदन योग घटना हुई है। की लगता है सीधे तौर पर जिम्मेवार किनू समझते हो? असीं सरकार नूं जिम्मेवार समझते हैं, एदू माड़ी सरकार नहीं हो सकती। भगवंत मान खुद जिम्मेवार है, DGP साहब खुद जिम्मेवार है। ये की मांग करते हो? असीं मांग करते हैं इंसाफ की, मांग करते हैं कातलों नूं जल्दी तो जल्दी गिरफ्तार किया जाए, अगे तो गैंगस्टर नत्थ पाई जाए। दूजे पासे तस्वीरां वेख लिओ जो कातलां नूं फांसी दिओ सिद्धू मूसेवाला, ये बदला खूनी है, ये बदला खूनी है। तस्वीरां सिद्धू मूसेवाले दी जिहड़ियां हद्द टप्पणियां ने, ते लगातार नारेबाजी की जा रही है पंजाब सरकार दे वल्लों, जिथे यूथ ने फतेह जंग बाजवा ते मुहम्मद सदीक लगातार नारेबाजी हो रही है, ते लाइव तस्वीर तुहाडे सामने ने। ਸਦੀਕ ਸਾਹਿਬ ਕੀ ਲੱਗਦਾ ਜੀ, ਪੰਜਾਬ ਸਰਕਾਰ ਕਿੱਦਾਂ ਕਿਵੇਂ ਦੀ ਹੈ, ਪੰਜਾਬ ਸਰਕਾਰ ਦੇ ਹਾਲਾਤ ਕਿਵੇਂ ਨੇ? ਯਾਰ ਰੌਲਾ ਬਹੁਤ ਪੈ ਰਿਹਾ, ਸ਼ੋਰ ਸ਼ਰਾਬਾ ਬਹੁਤ ਹੈ, ਮੈਨੂੰ ਸੁਣਦਾ ਘੱਟ ਹੈ, ਸ਼ੋਰ ਸ਼ਰਾਬਾ ਬਹੁਤ ਹੈ, ਮੈਨੂੰ ਤੁਹਾਡਾ ਸਵਾਲ ਹੀ ਨਹੀਂ ਸੁਣਿਆ। ਪੰਜਾਬ ਸਰਕਾਰ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਸਿੱਧੂ ਮੂਸੇਵਾਲੇ ਦੇ ਪੋਸਟਰ ਹੱਥਾਂ ਦੇ ਵਿੱਚ ਫੜ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਸਿੱਧੂ ਬਾਈ ਅਮਰ ਹੈ। ਜਦੋਂ ਸਿੱਧੂ ਮੂਸੇਵਾਲਾ ਦਿਨ ਦਿਹਾੜੇ ਕਤਲ ਹੋ ਜਾਂਦਾ ਕੀ ਕਹੋਗੇ? ਕਹਿਣਾ ਕੀ ਹੈ, ਸਰਕਾਰ ਦੀ ਮਿਲੀ ਭੁਗਤ ਦੇ ਕਾਰਨ ਹੋਇਆ ਕਿ ਪੰਜਾਬ ਦੇ ਵਿੱਚੋਂ ਯੂਥ ਨੂੰ ਖਤਮ ਕਰਨਾ ਚਾਹੁੰਦੇ ਨੇ। ਸਿੱਧੂ ਮੂਸੇਵਾਲਾ ਕੋਈ ਛੋਟੀ ਮੋਟੀ ਹਸਤੀ ਨਹੀਂ, ਉਹਨਾਂ ਨੂੰ ਸਰਕਾਰ ਨੂੰ ਪਹਿਲਾਂ ਹੀ ਪਤਾ ਸੀ ਇਹ ਥਰੈਟ ਹੈ, ਸਿਕਿਉਰਿਟੀ ਥਰੈਟ ਹੈ। ਜਾਣ ਬੁੱਝ ਕੇ ਉਹਦੀ ਸਿਕਿਉਰਿਟੀ ਵਾਪਸ ਲਈ ਗਈ ਅਤੇ ਉਸ ਨੂੰ ਪਬਲਿਸ਼ ਕੀਤਾ ਗਿਆ, ਦੁਸ਼ਮਣਾਂ ਨੂੰ ਪਤਾ ਲੱਗ ਗਿਆ ਉਸ ਦਿਨ, ਨੈਕਸਟ ਡੇ ਹੀ ਆਹ ਕੰਮ ਹੋ ਗਿਆ। ਜਦੋਂ ਪੰਜਾਬ ਸਰਕਾਰ ਨੂੰ ਸਿੱਖਣਾ ਚਾਹੀਦਾ, ਇਸ ਤੋਂ ਪਹਿਲਾਂ ਸੰਦੀਪ ਨੰਗਲੰਬੀਆਂ ਦਾ ਕਤਲ ਹੁੰਦਾ ਹੈ ਅਤੇ ਦੂਜੇ ਵਾਰ ਜਦੋਂ ਕਤਲ ਹੁੰਦਾ ਤਾਂ ਉਹ ਹੁੰਦੇ ਨੇ ਦੀਪ ਸਿੱਧੂ, ਸੋਰੀ ਸਿੱਧੂ ਦੀਪ ਸਿੱਧੂ ਤੋਂ ਬਾਅਦ ਦੀਦੀ ਸਿੱਧੂ ਵੀ ਕਤਲ ਹੁੰਦਾ ਹੈ। ਸਿੱਧੂ ਮੂਸੇਵਾਲੇ ਵੀ ਤਿੰਨ ਕਤਲ ਹੋ ਗਏ ਨੇ ਅਤੇ ਪੰਜਾਬ ਸਰਕਾਰ ਕੀ ਕਰ ਰਹੀ ਹੈ, ਪੰਜਾਬ ਸਰਕਾਰ ਦੀ ਡਿਊਟੀ ਕੀ ਆ? ਪੰਜਾਬ ਸਰਕਾਰ ਸੁੱਤੀ ਪਈ ਹੈ, ਪੰਜਾਬ 'ਚ ਯੂਥ ਨੂੰ ਖਤਮ ਕਰਨਾ ਚਾਹੁੰਦੀ ਹੈ, ਕਿਉਂਕਿ ਸੁੱਤੀ ਮੂਸੇਵਾਲੇ ਨੇ ਕੱਲ੍ਹ ਮਾਨਸਾ ਦਾ ਨਾਮ ਨਹੀਂ ਰੋਸ਼ਨ ਕੀਤਾ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਪੂਰੇ ਵਰਲਡ ਲੈਵਲ 'ਤੇ। ਮਾਨਸਾ ਤਾਂ ਕਹਿੰਦੇ ਨੇ ਯੂਥ ਨੂੰ ਵਾਪਸ ਲੈ ਕੇ ਆਉਣਾ ਪੰਜਾਬ 'ਚ, ਲਿਆਏ ਵਾਪਸ ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਜਾਣ ਬੁੱਝ ਕੇ ਉਹਦੇ ਸਿਕਿਉਰਿਟੀ ਥਰੈਟ ਸੀ, ਪਤਾ ਸੀ ਖਤਰਾ, ਜਾਣ ਨੂੰ ਜਾਣ ਬੁੱਝ ਕੇ ਸਿਕਿਉਰਿਟੀ ਵਾਪਸ ਲਈ ਆਪਦੀ ਪਬਲਿਸਿਟੀ ਲਈ। ਇੱਕ ਗੱਲ ਦੱਸੋ, ਭਗਵੰਤ ਮਾਨ ਦੀ ਭੈਣ ਨੂੰ ਕਿੰਨੀ ਕੁ ਲੋੜ ਉਸ ਜੱਟ ਪੈ ਸਿਕਿਉਰਿਟੀ ਦੀ? ਉਹਨਾਂ ਨੇ ਆਪਦੀ ਸਿਸਟਰ ਨੂੰ ਜੱਟ ਸਿਕਿਉਰਿਟੀ ਦੇ ਰੱਖੀ ਆ, ਇੱਕ ਆ ਸਾਡਾ ਨਾਮੀ ਕਲਾਕਾਰ, ਨਾਮੀ ਭਰਾ ਸਾਡਾ, ਉਸਦੀ ਸਿਕਿਉਰਿਟੀ ਵਾਪਸ ਲੈ ਕੇ ਅਖਬਾਰਾਂ ਦੇ ਵਿੱਚ ਛਾਪੇ ਗਏ ਕਿ ਉਸਦੀ ਸਿਕਿਉਰਿਟੀ ਵਾਪਸ ਲਈ ਗਈ, ਇਸ ਕਰਕੇ ਉਸਦੀ ਜਾਨ ਲਈ ਗਈ ਗੈਂਗਸਟਰ ਨੂੰ। ਪਹਿਲਾਂ ਦੀਪ ਸਿੱਧੂ ਤੇ ਸੰਦੀਪ ਨੰਗਲੰਬੀਆਂ, ਹੁਣ ਸਿੱਧੂ ਮੂਸੇਵਾਲਾ, ਕੀ ਲੱਗਦਾ ਜੀ ਪੰਜਾਬ ਕਿਸ ਪਾਸੇ ਚਲਾ ਗਿਆ? ਪੰਜਾਬ ਬਿਹਾਰ ਵਾਲੀ ਤਰਫ ਚਲਾ ਗਿਆ, ਇਹਨਾਂ ਨੂੰ ਸਰਕਾਰ ਨੂੰ ਅੱਜ ਹੀ ਉਹ ਕਰ ਦੇਣਾ ਚਾਹੀਦਾ ਹੈ, ਇਹ ਸਰਕਾਰ ਚਲਾਉਣ ਦੇ ਲਾਇਕ ਨਹੀਂ ਹੈਗੇ। ਇਹ ਦਿੱਲੀ ਤੋਂ ਚੱਲਦੀ ਆ ਰਹੀ ਹੈ ਸਰਕਾਰ, ਨਾ ਕਿ ਇੱਥੋਂ ਚੱਲਦੀ ਆ ਰਹੀ ਹੈ। ਰਾਘਵ ਚੱਡਾ ਕੀ ਹੈ, ਉਹ ਜਨਾਨੀ ਬੰਦਾ, ਉਸ ਵਾਸਤੇ 70-70 ਬੰਦਾ ਉੱਥੇ, 3 ਕੋਠੀਆਂ ਚੰਡੀਗੜ੍ਹ ਦੇ ਵਿੱਚ ਦਈਆਂ ਹੋਈਆਂ ਨੇ, ਉਸਦਾ ਆਪਣੇ ਪੰਜਾਬ ਨਾਲ ਕੀ ਲੈਣਾ ਦੇਣਾ ਹੈ ਦੱਸੋ ਤੁਸੀਂ। ਪਰ ਪੰਜਾਬ ਸਰਕਾਰ, ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ, ਜਦੋਂ ਤੱਕ ਕਾਤਲਾਂ ਨੂੰ ਫੜਿਆ ਨਹੀਂ ਜਾਂਦਾ ਸਿੱਧੂ ਮੂਸੇਵਾਲੇ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ। ਕੀ ਤੁਸੀਂ ਕੀ ਕਹਿਣਾ ਚਾਹੁੰਦੇ? ਇਹ ਗੱਲ ਕਹਿਣਾ ਚਾਹੁੰਦੇ ਹਾਂ ਜੀ, ਜੋ ਭਗਵੰਤ ਮਾਨ ਦੇ ਮਤਲਬ ਭੈਣ ਹੈ ਉਹਨੂੰ ਸੁਰੱਖਿਆ ਦੀ ਕੀ ਲੋੜ ਹੈ? ਉਹਦੀ ਮਾਂ ਨੂੰ ਸੁਰੱਖਿਆ ਦੀ ਕੀ ਲੋੜ ਹੈ? ਉਹਦੀ ਮਾਂ, ਅਸੀਂ ਲੁਧਿਆਣੇ ਤੋਂ ਬਰਾਤ ਗਈ ਸੀ, ਸਾਡੇ ਪਿੰਡ ਦੇ ਜਰਨੈਲ ਸਿੰਘ ਨੇ, ਉਹਦਾ ਮੁੰਡਾ ਗਾ DSP ਸਾਹਿਬ, ਉਹਦਾ ਵਿਆਹ ਸੀ, ਅਸੀਂ ਬਰਾਤ ਗਏ ਸੀਗੇ ਚੰਡੀਗੜ੍ਹ ਸਾਹਿਬ, ਚੰਡੀਗੜ੍ਹ ਬਰਾਤ ਗਈ, ਉਹਦੀ ਮਾਂ ਦੇ ਨਾਲ ਸੁਰੱਖਿਆ ਘੱਟੋ ਘੱਟ 50-70 ਬੰਦੇ ਸੀਗੇ ਸੁਰੱਖਿਆ ਦੇ, ਉਹਨੂੰ ਸੁਰੱਖਿਆ ਦੀ ਕੀ ਲੋੜ ਹੋ ਗਈ? ਇਹਦੀ ਸੁਰੱਖਿਆ ਵਾਪਸ ਲਈ ਗਈ, ਇਹਦੀ ਸਿਆਸਤ ਖੇਡੀ ਗਈ, ਫਿਰ ਇਹਨਾਂ ਨੇ ਜਦੋਂ ਸੁਰੱਖਿਆ ਵਾਪਸ ਲਈ ਗਈ, ਫਿਰ ਅਰਜੀ ਵੀ ਕਰਤਾ ਵੀ ਸਾਡੀ ਸੁਰੱਖਿਆ ਵਾਪਸ ਲਈ ਗਈ, ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਫਿਰ ਇਹ ਸਿਆਸਤ ਖੇਡੀ, ਉਹਨਾਂ ਨੂੰ ਪਤਾ ਲੱਗ ਗਿਆ ਸੁਰੱਖਿਆ ਵਾਪਸ ਲੈ ਲਈ, ਮਤਲਬ ਰੌਲਾ ਪੈ ਗਿਆ। ਕੀ ਲੱਗਦਾ ਪੰਜਾਬ ਵਿੱਚ ਜਵਾਨੀ ਰਹੂਗੀ ਇਸ ਤਰ੍ਹਾਂ? ਨਹੀਂ ਰਹਿੰਦੀ ਜੀ, ਜਵਾਨੀ ਕਿਸ ਤਰ੍ਹਾਂ ਰਹੂਗੀ ਜੀ, ਜਵਾਨੀ ਤਾਂ ਸਾਡੀ ਖੋਲੀ। ਲੋਕਾਂ ਨੇ ਤਾਂ ਵੋਟਾਂ ਪਾਈਆਂ ਸੀ ਕਿ ਬਦਲਾਅ ਦੇ ਲਈ, ਕੀ ਲੱਗਦਾ ਕਿਹੜਾ ਬਦਲਾਅ ਆ ਗਿਆ? ਆਹ ਬਦਲਾਅ ਆ ਗਿਆ ਜੀ, ਦੇਖ ਲਓ ਆਹ ਬਦਲਾਅ ਆ ਗਿਆ ਜੀ, ਆਹ ਲੋਕਾਂ ਨੂੰ ਮਾਰਨ ਵਾਸਤੇ ਮਾਰਨ ਦਾ ਬਦਲਾਅ ਆ ਗਿਆ, ਇਹ ਬਦਲਾਅ ਬਹੁਤ ਮਾੜਾ ਬਦਲਾਅ ਆਇਆ, ਬਹੁਤ ਮਾੜਾ ਬਦਲਾਅ ਆ ਗਿਆ, ਪਤਾ ਨਹੀਂ ਸੀ ਵੀ ਇਹ ਬਦਲਾਅ ਆਊਗਾ ਵੋਟਾਂ ਪਾ ਕੇ। ਅੱਗੇ ਆ ਜਾਓ, ਅੱਗੇ ਆ ਜਾਓ, ਹਾਂਜੀ
हीरा ती साडा मुंडा हीरा हीरा साडे तो खोलिया आ बदला आ गया साडा मानसा दा भविख खराब करता इहदा नौ चलदा सी आड़ बल्ब च जिन्ना वो चलता थी जिसे कि जाते थी अंबरसर जलंधर लुधियाना कि भी ला लो बहरों मुल्क तक अमरीका कनेडा वगैरह उत्थे भी जाके पुछे कि पिंड है पंजाब जी की लगता सिद्धू मूसे वाला कि चीज़ की भेट चढ़ गया रोकना पा नहीं पंजाब चाह ही कुछ होंगे रहूगा हूं हूं लोग सोच यह बनी जाती है जो बंद तरक्की करी जाते ने जो बंद कामयाब बंद रहना नहीं चाहता अज के हालात हिसाब न कामयाबी मौत न सदा दी बिल्कुल कामयाब बंद यह लगता भी मेरी मौत का कोई पता नहीं मेनू कदों कोई गैंगस्टर आके गोली मार दे जे गैंगस्टर पैसे दिता ता मरता कामयाब बंद नहीं दिता ता मरता जे पैसे केला गैंगस्टर देते तो दूजी बारी दूजा मंगू तीजी बारी किन्या कू देगा दीप सिद्धू ने सॉरी सिद्धू मूसेवाले ने अपने बोलों के कुछ गीत अजे बोल गए जो सच हो गए की लगता तुम भाई जी सच हो गए उन्होंने इतों का पंजाब का हालात का पता सी वो सच गाँवदा सी उन्हों सच ही लै बैठा वह बई जी इतने सच न फांसी अज नहीं सदा तो लगी आँदी हैगी बई जी इतने चार तरह नाल नौजवानों मौत मिल रही हैगी नशियां च मौत मिल रही हैगी गैंगस्टर मार रहे ने बंदे नू खुदकुशियां बेरोजगार कर रहे ने बई जी इतने सड़कों के नौजवान रुल रहे ने वो मर रहे ने ये चार तरह की क्यों ना मावं आपके पुत्तां नू बाहर भेज रही ने कालजे के टोटे वड के उन्होंने बाहर भेज रही ने ता कि वह जिंदे तो रहन जे इतों रहनगे चार तरीके मारे जाएंगे डर लगता कितने कितने डर लगता कि साडा बच्चा कामयाब ना हो जेकर कामयाब होंगे तो मौत उदू चुम लेगी मौत चक लेगी बिल्कुल भाई जी जे इतों बंदा कामयाब हो जाता है तो इतों लत्तां खिंचन वाले अगे नहीं बदन देंगे भाई जी इतने ये मुंडा एडा पंजाब का नाँ रोशन किया सिद्धू ने मेरा छोटा भरा सीगा भाई जी उहदी कामयाबी उहदे लई मौत का कारण बन के रह गई भाई जी की लगता जी जूदा ही कौन सी सिद्धू मूसे बहुत दुखदा है कई मारे जा रहे पहला भाई दीप सिद्धू फिर संदीप नंगलंबिया हम सिमरजीत सिंह मान जी के जो हक च ये सिद्धू मूसे वाला भाई आए ने तो एक दिन नहीं पैन दिता इन्ना गुंडा राज इन्नी इन्होंने खुल दी हुई है एक दिन नहीं पैन दिता एक दिन के सिद्धू भाई का कदर कर कितने इतफाक भी बनता है कि जोड़े तीन मरे ने पंजाब के हरे मरे ने तीन सत्ते तो शुरू होंगे थी भावें संदीप सिद्धू की गल कर लिए भावें सिद्धू मूसे वाले की गल कर लिए भावें एक्सीडेंटा रूप राही मरवा दिता जाता उन्होंने कदर कर दिता जाता की लगता जी फिर पंजाब चाहूगा कोई बंदा मैं कामयाब होव पंजाब बिल्कुल पंजाब तो जो हालात अच्छे चल रहे हैं कोई अपनी मशहूरी कराने नहीं चाहता देख रहा
ਸਿੱਧੂ ਮੂਸੇਵਾਲੇ ਦੀ ਗੱਲ ਕਰ ਲਈਏ, ਇੱਕ ਪ੍ਰੇਰਨਾ ਸਰੋਤ ਬਣ ਚੁੱਕਿਆ ਜੀ ਸਿੱਧੂ ਮੂਸੇਵਾਲਾ, ਅੱਜ ਨਹੀਂ ਬਚ ਰਿਹਾ, ਦੁਨੀਆ ਦੇ ਵਿੱਚ ਨਹੀਂ ਰਿਹਾ। ਕਿਵੇਂ ਲੱਗਿਆ ਗੁੱਲ ਨੂੰ ਪਹਿਲਾਂ, ਕਿਵੇਂ ਲੱਗਿਆ ਜਦੋਂ ਇਹ ਖਬਰ ਸੁਣੀ? ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ ਸੀ ਜਿਸ ਨੂੰ ਸੁਣ ਕੇ ਸਾਰੇ ਹੀ ਪੰਜਾਬ ਦੇ ਨੌਜਵਾਨਾਂ ਨੂੰ ਧੱਕਾ ਲੱਗਿਆ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਸੈਲੀਬ੍ਰਿਟੀ ਸੀ ਉਹ ਸੇਵ ਨਹੀਂ ਹੈ, ਤੇ ਆਮ ਬੰਦਾ ਕਿੰਨਾ ਕੁ ਸੇਵ ਹੈ। भगवंत मान सरकार मोटावाद नारे भी जड़े ने लग रहे हैं। तो दूजे पास जेकर गल कर लीए, अगे गल कर लिए, अगे दिखा दो पहला कुछ जूत पिछे आ तो कुछ लोग अगे चले गए हैं। दीप सिद्धू के जोड़े पोस्टर ने, जोड़े सिद्धू मूसेवाले के पोस्टर, सिद्धू मूसेवाले के पोस्टर हत्थों के चके हुए हैं, क्योंकि जे आप गल करिए बार बार मूँह तो नाम ही एक दीप सिद्धू भी निकलता, क्योंकि दीप सिद्धू भी इस फानी संसार में अलविदा कह गया से। उस तो बाद संदीप नंगलम भी आते, उस तो बाद अज सिद्धू मूसेवाला तीन नामवर बंदे, तीन नामवर हस्तियां छड़ के चली गई ने पंजाब में। तो पंजाब दे विच हो की रहा, यह बड़ा सवाल है, पंजाब दे विच हो की रहा है कि लगातार टारगेट किवें किया जा रहा पंजाब दे यूथ नूं, उत्थे यूथ टारगेट किया किनूं जा रहा, जो जो मशहूर ने, जो अपना नाम बना रहे ने, अपने बल दे उत्ते नाम बना रहे ने, उन्हां नूं टारगेट किया जा रहा। बदलाव लोगों ने चाहे नहीं, ਤੁਹਾਡੇ ਟਾਈਮ ਤੇ ਸਰਕਾਰ ਤੇ ਵੀ ਇਲਜ਼ਾਮ ਲੱਗਦੇ ਕਿ ਪਹਿਲਾਂ ਵੀ ਗੈਂਗਵਾਰ ਇਵੇਂ ਹੁੰਦੇ ਰਹੇ ਆ, ਉਦੋਂ ਕਿਉਂ ਨਹੀਂ ਕੰਟਰੋਲ ਕੀਤਾ? ਹੁਣ ਤੁਸੀਂ ਆਮ ਆਦਮੀ ਪਾਰਟੀ ਦੇ ਸਵਾਲ ਕਰ ਰਹੇ ਹੋ, ਸਾਰੇ ਗੈਂਗਸਟਰਾਂ ਦਾ ਕੀ ਹਸ਼ਰ ਹੁੰਦਾ ਰਿਹਾ ਤੁਹਾਡੇ ਸਾਹਮਣੇ ਆ? ਕੋਈ ਗੈਂਗਸਟਰ ਬਖਸ਼ਿਆ ਨਹੀਂ ਗਿਆ ਪੰਜਾਬ ਦੇ ਹਾਲਾਤਾਂ ਨੂੰ ਹੱਸਣ ਗਿਆ, ਪੰਜਾਬ ਦੇ ਹਾਲਾਤਾਂ ਨੂੰ ਸਰ ਜਬ ਪੰਜਾਬ ਦੇ ਹਾਲਾਤਾਂ ਨੂੰ ਕਿਸ ਸਮੇਂ ਦੇਗਾ? ਬਹੁਤ ਬੁਰੇ ਹਾਲਾਤਾਂ 'ਚ ਹੈ ਪੰਜਾਬ ਔਰ ਪੰਜਾਬ ਦੇ ਲੋਕ। ਇਸ ਵੇਲੇ ਅਮਨ ਸ਼ਾਂਤੀ ਖਤਰੇ 'ਚ ਆ, ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ ਆ। ਅਸੀਂ ਅਪੀਲ ਕਰਾਂਗੇ ਪੰਜਾਬ ਦੇ ਸੀ ਐੱਮ ਸਾਹਿਬ ਨੂੰ ਵੀ ਇਹਨਾਂ ਨੂੰ ਸੰਭਾਲੋ, ਜੋ ਲੋਕਾਂ ਨੇ ਤੁਹਾਡੇ ਤੋਂ ਉਮੀਦਾਂ ਰੱਖੀਆਂ ਸੀ ਤੁਸੀਂ ਉਹ ਉਮੀਦਾਂ 'ਤੇ ਬਿਲਕੁਲ ਪੂਰੇ ਨਹੀਂ ਉਤਰ ਰਹੇ। ਅੱਜ ਜਿੱਥੇ ਹਾਲਾਤ ਜਾਂਦੇ ਆ ਦੁਬਾਰਾ, ਅੱਜ 20-25 ਸਾਲ ਪਹਿਲਾਂ ਦੇ ਜੋ ਪੰਜਾਬ ਦੇ ਹਾਲਾਤ ਸੀ ਉਹ ਯਾਦ ਆਉਂਦੇ ਆ, ਕਿਤੇ ਵਾਪਸ ਪੰਜਾਬ ਉਸੇ ਕੋ ਪਨੇਰੇ ਵੱਲ ਬਚਿਆ। ਇਹੋ ਜਿਹਾ ਬਦਲਾਵ ਨਹੀਂ ਸੀ ਮੰਗਿਆ, ਇਹੋ ਜਿਹਾ ਇਨਕਲਾਬ ਨਹੀਂ ਸੀ ਮੰਗਿਆ ਲੋਕਾਂ ਨੇ, ਅਸੀਂ ਤਾਂ ਚੁਣ ਚੁਣ ਕੇ ਮਾਰੇ ਜਾ ਰਹੇ ਨੇ ਹੀਰ। ਇਹ ਵਿਕਟਮਾਈਜੇਸ਼ਨ ਦੇ ਬਦਲਾਅ ਇਹ ਸੀਗਾ ਪੰਜਾਬ ਨੂੰ ਇਹ ਬਦਲਾਅ ਚਾਹੀਦਾ ਸੀ? ਬਿਲਕੁਲ ਵੀ ਨਹੀਂ। ਤਾਂ ਕਿਵੇਂ ਦੇਖਦੇ ਹੋ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ ਜੇ ਵਿਅਕਤੀਆਂ ਨੂੰ? ਇੱਕ ਇੱਕ ਬੰਦਾ ਮੰਗ ਰਿਹਾ ਸਜ਼ਾ, ਉਹਨਾਂ ਦਾ ਫਰਜ਼ ਬਣਦਾ ਸਜ਼ਾ ਦੇਣੀ, ਇਹਨੂੰ ਕਿਸੇ ਲੌਜੀਕਲ ਐਂਡ 'ਤੇ ਲੈ ਕੇ ਜਾਣਾ, ਬੰਦਿਆਂ ਨੂੰ ਫੜਨਾ, ਔਰ ਖਾਸ ਤੌਰ 'ਤੇ ਜਿਨ੍ਹਾਂ ਨੇ ਇਸ ਚੀਜ਼ ਨੂੰ ਕਰਨ ਲਈ ਜਿਹੜੇ ਗਲਤ ਅਨਸਰ ਹੈ ਉਹਨਾਂ ਨੂੰ ਇਨਵਾਈਟ ਕਰਿਆ, ਕਿਨ੍ਹਾਂ ਨੇ ਲੀਕ ਕੀਤੀਆਂ ਲਿਸਟਾਂ, ਸਾਰਿਆਂ ਦੇ ਅਗੇਂਸਟ ਐਕਸ਼ਨ ਹੋਣਾ ਚਾਹੀਦਾ। ਅੱਜ ਤਾਈਂ ਕੋਈ ਐਕਸ਼ਨ ਸਰਕਾਰ ਬਣੀ ਨੂੰ ਇੰਨੇ ਮਹੀਨੇ ਨਹੀਂ ਹੋਏ ਜਿੰਨੇ ਕਤਲ ਹੋ ਗਏ ਜੀ। ਮੈਂ ਤਾਂ ਕਹਿ ਰਿਹਾ ਵੀ ਲਾਅ ਐਂਡ ਆਰਡਰ ਦੀ ਪੋਜੀਸ਼ਨ ਸਭ ਤੋਂ ਲੋਐਸਟ ਲੈਵਲ 'ਤੇ ਆ, ਕੋਈ ਕੰਟਰੋਲ ਨਹੀਂ ਹੈ। ਕੀ ਲੱਗਦਾ ਜੀ ਭੈਣ ਆੜੀਆਂ ਦੇ ਹੱਥ ਵਿੱਚ ਸਰਕਾਰ ਚੱਲੀ? ਗੁੰਡਾਗਰਦੀ ਸਿਰ ਚੜ੍ਹ ਕੇ ਬੋਲ ਰਹੀ ਹੈ, ਹਰ ਆੜੀਆਂ ਦੇ ਹੱਥ ਵਿੱਚ ਸਰਕਾਰ ਆਪਣੇ ਆਪ ਨੂੰ ਇੱਥੇ ਮਹਿਫੂਜ਼ ਨਹੀਂ ਸਮਝ ਰਿਹਾ, ਸਾਡੀਆਂ ਮਾਵਾਂ ਧੀਆਂ ਦੀ ਇੱਜ਼ਤ ਸੇਫ ਨਹੀਂ। ਪਰ ਇਹ ਕਹਿਣਾ ਸਹੀ ਹੈ ਜੀ ਨਾੜੀਆਂ ਦੇ ਹੱਥ ਵਿੱਚ ਸਰਕਾਰ ਚਲੀ ਗਈ? ਹਲੇ ਤਾਈਂ ਤਾਂ ਇਹੀ ਜਾਪਦਾ। ਤੇ ਕਿਵੇਂ ਹੱਲ ਕਿਵੇਂ ਹੋਊਗਾ ਫਿਰ ਜੀ, ਜਾਂਦੇ ਜਾਂਦੇ ਦੱਸ ਦਿਓ ਕਿਵੇਂ ਹੱਲ ਕਿਵੇਂ ਹੋਊਗਾ ਜੀ? ਇੱਥੇ ਰੁਕਣਾ ਸੀਗਾ, ਇੱਥੇ ਰੁਕਣਾ ਸੀਗਾ। ਅੱਜ ਜੀ ਹੱਲ ਕਿਵੇਂ ਹੋਊਗਾ ਜੀ ਇਹ ਦੱਸ ਦਿਓ ਇੱਕ ਵਾਰ ਜਾਂਦੇ। ਇਹ ਸਾਨੂੰ ਭਾਰਤ ਭੂਸ਼ਣ ਆਸੂ ਜਿਨ੍ਹਾਂ ਨੇ ਕਿਹਾ ਕਿ ਲਗਭਗ ਇਹ ਲੱਗ ਰਿਹਾ ਕਿ ਨਾੜੀਆਂ ਦੇ ਹੱਦ ਵਿੱਚ ਸਰਕਾਰ ਚਲੀ ਗਈ ਹੈ। ਅਤੇ ਜਿਵੇਂ ਇੰਨਾ ਮਹੀਨੇ ਸਰਕਾਰ ਬਣੀ ਨੂੰ ਨਹੀਂ ਹੋਈ ਜਿੰਨੇ ਕਤਲ ਹੋ ਗਏ ਨੇ, ਅਤੇ ਸਰਕਾਰ ਦੇ ਵਿੱਚ ਵੱਡੇ ਸਵਾਲ ਸਰਕਾਰ ਦੇ ਉੱਤੇ ਨੇ, ਭਗਵੰਤ ਮਾਨ ਸਰਕਾਰ ਦੇ ਉੱਤੇ ਨੇ। ਮੁਰਦਾਬਾਦ।